ਗਰਮੀਆਂ ਦੇ ਵਿੱਚ ਜਾਨਵਰਾਂ ਨੂੰ ਖਰਬੂਜ਼ਾ ਦਵਾਉਣਾ, ਖਰਬੂਜ਼ੇ ਇਹਨਾਂ ਦੇ ਬੀਜ ਵਗੈਰਾ ਤੇ ਛਿਲਕੇ ਇਹਨਾਂ ਦੇ ਤਰਬੂਜ਼ ਦੇ ਨਾਲ ਇਹ ਕਿ ਥੋੜਾ ਜਿਹਾ ਤਰਬੂਜ਼ ਲੱਗਾ ਹੋਵੇ, ਬਿਲਕੁਲ ਨਾ ਖਤਮ ਕੀਤਾ ਗਿਆ ਨਾਲੋਂ ਹੋਵੇ, ਤੇ ਉਹ ਜਨਾਬ ਪਾਇਆ ਜਾਏ। ਉਹਦੇ ਬਹੁਤ ਜ਼ਿਆਦਾ ਫਾਇਦੇ ਨੇ। ਠੰਡਕ ਦਾ ਅਹਿਸਾਸ ਹੁੰਦਾ ਹੈ ਤੇ ਉਹਦੇ ਨਾਲ ਜਿਹੜੀ ਇਹ ਪਾਣੀ ਦੀ ਕਮੀ ਉਹਦਾ ਅਹਿਸਾਸ ਨਹੀਂ ਹੁੰਦਾ ਜ਼ਰਾ, ਕਿਉਂਕਿ ਤਰਬੂਜ਼ ਵਿੱਚ ਪਾਣੀ ਦਾ 95% ਪਾਣੀ ਹੈ ਤੇ ਛਿਲਕਿਆਂ ਦੇ ਵਿੱਚੋਂ ਵੀ ਕੁਛ ਪਰਸੈਂਟ ਨੂੰ ਮਿਲ ਜਾਂਦਾ ਜ਼ਰੂਰ, ਜਿਸ ਤਰ੍ਹਾਂ ਜਾਨਵਰ ਆਪਣਾ ਪੇਟ ਭਰ ਲੈਂਦਾ ਹੈ।